ਲਓ ਜੀ ਸੱਜਣੋ, ਤੁਹਾਨੂੰ ਕੱਲ ਦਾ ਕੰਮ ਦਿਖਾਉਣੇ ਆ। ਲਓ ਜੀ 15 ਪ੍ਰੋ ਇਹਦੀ ਡਿਸਪਲੇ ਓਕੇ ਕਰੀ ਤੇ ਇਹ 15 ਪਲੱਸ ਦੀ ਡਿਸਪਲੇ ਤੇ ਬੋਡੀ ਤੇ 13 ਪ੍ਰੋ ਦੀ ਮੈਕਸ ਦੀ ਕੈਮਰਾ ਓਕੇ ਕਰਿਆ ਤੇ ਆ ਲਓ ਜੀ ਇਹਦੀ ਵੀ ਡਿਸਪਲੇ 14 ਪ੍ਰੋ ਦੀ ਇਹਦੀ ਵੀ ਡਿਸਪਲੇ ਓਕੇ ਕਰੀ ਆ ਤੇ ਰੀਅਲਮੀ ਦਾ ਇਹਦਾ ਵੀ ਆਪਾਂ ਨੇ ਇਹ ਮਦਰਬੋਰਡ ਦੀ ਵੀ ਓਕੇ ਕਰਿਆ, ਸ਼ਾਰਟਿੰਗ ਓਕੇ ਕਰੀ ਓਕੇ ਡਨ।